ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਹੋਰ ਸਾਰੇ ਕਿਵੇਂ ਉਮੀਦ ਕਰਦਾ ਸਾਰੇ ਠੀਕ ਹੋਵੋਗੇ। ਤੇ ਜਿਹੜੀ ਆਹ ਮੈਂ ਵੀਡੀਓ ਬਣਾ ਰਿਹਾ ਗਾ ਇਹ ਮੇਰੇ ਨਵੇਂ ਕੈਮਰੇ ਨਾਲ ਬਣਾ ਰਿਹਾ ਗਾ GoPro 10 ਨਾਲ। ਤੇ ਦੱਸੋ ਜੀ ਕਿਵੇਂ ਲੱਗ ਰਹੀ ਹੈ ਕਮੈਂਟਾਂ 'ਚ, ਕਿਵੇਂ ਵਧੀਆ ਆ ਰਹੀ ਹੈ ਕੁਆਲਿਟੀ ਤੇ ਆਵਾਜ਼ ਕਿਵੇਂ ਆ ਰਹੀ ਹੈ ਜੀ ਇਹ 'ਚ। ਤੇ ਦੂਜੀ ਗੱਲ ਇਹ ਆਪਾਂ ਲੈ ਕੇ ਜਾ ਰਹੇ ਤੁਹਾਨੂੰ ਹੁਣ ਦੁਕਾਨ ਤੇ ਇੱਕ ਕੋਈ ਨਵੀਂ ਚੀਜ਼ ਦਿਖਾਵਾਂਗੇ ਤੁਹਾਨੂੰ ਗਿੰਬਲ, ਤੇ ਉਹਦਾ ਰਿਵਿਊ ਵੀ ਦੇਵਾਂਗੇ ਤੇ ਇੱਕ ਦੋ ਕੰਮ ਜੇ ਕਰਨੇ ਨੇ। ਆਜੋ ਚੱਲੀਏ ਦੁਕਾਨ ਤੇ ਨਾਲ ਤੁਹਾਨੂੰ ਉਸਤਾਦ ਨਾਲ ਮਿਲਾਉਣੇ। ਆਜੋ ਲੈ ਚੱਲੀਏ ਦੁਕਾਨ ਆ ਦੇਖੋ ਜੀ। ਆਹ ਹੈਗਾ ਆਪਾਂ ਜਿਹੜਾ ਲੈ ਕੇ ਆਏ ਸੀ ਗਿੰਬਲ, ਨਾਲ ਕੈਮਰਾ ਵੀ ਲੈ ਕੇ ਆਏ ਸੀ। ਇਹ DJI ਦਾ ਹੈਗਾ। ਕਿਹੜਾ ਸਟਾ DJI ਦਾ ਇਹ DJI Ronin SC ਆ। Ronin SC, DJI Ronin SC। ਉਹਦੇ ਆਹ ਸੀਗਾ ਲਿਖਿਆ ਵੀ ਹੋਇਆ ਹੈਗਾ, ਬ੍ਰਾਂਡਿੰਗ ਦਿੱਤੀ ਹੋਈ ਆ DJI ਦਾ ਗਿੰਬਲ ਇਹ। ਤਾਂ ਲੈ ਫਿਰ ਇਹਨੂੰ ਫਿੱਟ ਕਰਕੇ ਦਿਖਾ। ਹਾਂ